ਜਦੋਂ ਇੱਕ ਮਿੰਟ ਗਲਤੀ ਮਾਰ ਲੈ ਬੰਦੇ। ਮੈਂ ਵੀ ਇੱਥੇ ਤੁਸੀਂ ਚਲਾ ਰਹੀ ਗੱਡੀ? ਹਾਂ ਮੈਂ ਚਲਾਉਂ। ਤਸਵੀਰਾਂ 'ਚ ਨਸ਼ੇ ਦੀ ਹਾਲਤ 'ਚ ਦਿਖਾਈ ਦੇ ਰਹੇ ਸ਼ਖਸ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਜਿਸ ਨੇ ਬਰਨਾਲਾ 'ਚ ਨਸ਼ੇ ਦੀ ਹਾਲਤ 'ਚ ਦੋ ਮੋਟਰਸਾਈਕਲ ਸਵਾਰਾਂ ਨੂੰ ਗੱਡੀ ਦੀ ਟੱਕਰ ਮਾਰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ। ਜਾਣਕਾਰੀ ਦੇ ਮੁਤਾਬਕ ਜਿਸ ਦੌਰਾਨ ਇਹ ਦੋਨੋਂ ਨੌਜਵਾਨ ਜਾ ਰਹੇ ਸਨ ਤਾਂ ਉਸ ਵਕਤ ਉਕਤ ਮੁਲਾਜ਼ਮ ਨੇ ਨਸ਼ੇ ਦੀ ਹਾਲਤ ਵਿੱਚ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰੀ, ਜਿਸ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕੀ ਜਿਹੜੇ ਦੋਸ਼ੀ ਸੀਗੇ ਤੇ ਜਿਹੜਾ ਤੁਸੀਂ ਬਿਠਾਉਣ ਲੱਗੇ ਉਹਨਾਂ ਨੂੰ ਗੱਡੀ ਦੇ ਵਿੱਚ ਐਕਸੀਡੈਂਟ ਹੋਇਆ, ਉਹਦਾ ਕੀ ਕਾਰਨ ਹੈ? ਸਾਨੂੰ ਫਸਟ ਹੀ ਆਈ ਸੀ ਸੈੱਟ 'ਤੇ, ਇੱਕ ਖੁੱਲ੍ਹੀ ਚੁੰਗੀ ਇੱਕ ਐਕਸੀਡੈਂਟ ਹੋ ਗਿਆ। ਮੈਂ ਅਤੇ ਮੇਰਾ ਸਾਥੀ ਮੁਲਾਜ਼ਮ ਹੌਲਦਾਰ ਕੇਵਲ ਸਿੰਘ ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਪਹੁੰਚ ਕੇ ਆ ਕੇ ਦੇਖਿਆ ਤਾਂ ਪਾਰਕਿੰਗ ਇਕੱਠ ਹੋਇਆ ਹੋਇਆ ਸੀ। ਜਿਹੜਾ ਉਹ ਇਨਸਾਨ ਜੀ ਤੋਂ ਐਕਸੀਡੈਂਟ ਹੋਇਆ, ਉਹਦੀ ਡਰਿੰਕ ਕੀਤੀ ਹੋਈ ਸੀ, ਉਹ ਪਬਲਿਕ ਨੂੰ ਬੁਰਾ ਭਲਾ ਬੋਲ ਰਿਹਾ ਸੀ। ਔਰ ਇਸ ਦੌਰਾਨ ਮਤਲਬ ਮੈਂ ਐਂਬੂਲੈਂਸ ਮੰਗਾਈ, ਐਂਬੂਲੈਂਸ ਮੰਗਾ ਕੇ ਉਹਨੂੰ ਪਬਲਿਕ ਦੀ ਮਤਲਬ ਕਿਸੇ ਵੀ ਤਰ੍ਹਾਂ ਦੇ ਜਿਹੜਾ ਉਹ ਜੋਸ਼ ਸੀਗਾ ਵੀ ਗੁੱਸੇ ਤੋਂ ਬਚਾਉਣ ਵਾਸਤੇ ਮਤਲਬ ਮੈਂ ਉਹਨੂੰ ਗੱਡੀ 'ਚ ਬਿਠਾਇਆ ਜੀ। ਅਤੇ ਗੱਡੀ 'ਚ ਬਿਠਾ ਕੇ ਫਿਰ ਵੀ ਮਤਲਬ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਚਾਹੇ ਪੁਲਿਸ ਮੁਲਾਜ਼ਮ ਵੀ ਐਕਸੀਡੈਂਟ ਦਾ ਦੋਸ਼ੀ ਹੈ, ਜੋ ਬਣਦੀ ਕਾਰਵਾਈ ਹੈ ਅਤੇ ਪਾਈ ਜਾਊਗਾ। ਇਹ ਮੁਲਾਜ਼ਮ ਇਕੱਲਾ ਸੀ ਜੀ ਕਿ ਨਾਲ ਕੋਈ ਹੈਗੇ ਸੀ? ਇਹਦੇ ਨਾਲ ਇੱਕ ਲੜਕਾ ਹੋਰ ਆ ਜੀ, ਜੋ ਸਾਡਾ ਅਸੀਂ ਮੌਕੇ 'ਤੇ ਆ ਕੇ ਦੇਖਿਆ, ਅਤੇ ਇੱਕ ਇਹਨਾਂ ਨੇ ਮੋਟਰਸਾਈਕਲ 'ਚ ਟੱਕਰ ਮਾਰੀ ਹੈ ਜੀ। ਉਸ ਤੋਂ ਬਾਅਦ ਗੱਡੀ ਪਲਟੀ ਫੁੱਟਪਾਥ ਦੇ ਵਿੱਚ ਵੱਜ। ਕਿੱਥੋਂ ਦਾ ਜਿਹੜਾ ਮੁਲਾਜ਼ਮ ਸੀਗਾ ਅਤੇ ਕੀ ਇਹਦੇ ਵਿੱਚੋਂ ਜਿਹੜੀ ਜਾਣਕਾਰੀ ਮਿਲੀ? ਇਹਦੇ ਬਾਰੇ ਸਰ ਮੈਨੂੰ ਇੰਨੀ ਕੁ ਜਾਣਕਾਰੀ ਹੈ ਵੀ ਇਹ ਬੱਦਲੀ ਲੱਗਿਆ ਹੋਇਆ ਮੁਲਾਜ਼ਮ। ਦਾਰੂ ਦੀ ਬੋਤਲ ਮਿਲੀ ਆ ਗੱਡੀ ਵਿੱਚੋਂ ਵੀ ਹੈਗੀ ਆ? ਮੈਨੂੰ ਨਹੀਂ ਕੋਈ ਬੋਤਲ ਮਿਲੀ, ਬਟ ਸ਼ਰਾਬ ਪੀਤੀ ਹੋਈ ਆ, ਸ਼ਰਾਬ ਤਾਂ ਬਹੁਤ ਜ਼ਿਆਦਾ ਪੀਤੀ। ਕੀ ਜਿਹੜਾ ਮਸਲਾ ਸੀ ਪੂਰਾ ਜਿਹੜਾ ਮੁੰਡੇ ਦੇ ਨਾਲ ਐਕਸੀਡੈਂਟ ਹੋਇਆ? ਇਹਦੀ ਕੋਈ ਗੱਡੀ 'ਚ ਮੁਲਾਜ਼ਮ ਜਾ ਰਹੇ ਸੀ, ਇਹਨਾਂ ਦੀ ਦਾਰੂ ਪੀਤੀ ਹੋਈ ਸੀ, ਅਤੇ ਇਹਨਾਂ ਨੇ ਸਾਡਾ ਮੁੰਡਾ ਜੀ ਇੱਥੇ ਉਹਨਾਂ ਠੇਕੇਦਾਰ ਦੇ ਲੱਗ ਸੀ, ਸੁਬਹਾ ਐਕਸੀਡੈਂਟ ਹੋ ਗਿਆ ਸੀ, ਅਤੇ ਉਹ ਕੱਪੜੇ ਫੜਾਉਣ ਆਉਂਦੀ ਸੀ ਰੋਟੀ। ਇਹਨੇ ਮੁਲਾਜ਼ਮ ਨੇ ਦਾਰੂ ਪੀਤੀ 'ਚ ਲੈ ਕੇ ਮਗਰ ਦੀ ਗੱਡੀ ਮਾਰੀ, ਅਤੇ ਇਹਨਾਂ ਦੇ ਬਾਕੀ ਦਾਰੂ ਨਸ਼ੇ ਨਾਲ ਅਟੈਕ ਨੇ। ਸਾਨੂੰ ਇਨਸਾਫ ਚਾਹੀਦਾ ਕਿ ਇਹ ਮੁਲਾਜ਼ਮ ਨੂੰ ਬਰਖਾਸਤ ਕੀਤਾ ਜਾਵੇ ਨੌਕਰੀ 'ਚ। ਕੀ ਨਾਮ ਸੀ ਮੁੰਡੇ ਦਾ? ਕਿਰਪਾਲ ਸਿੰਘ, ਸਨ ਆਫ ਜੀਤ ਸਿੰਘ। ਕਿੰਨੇ ਮੁੰਡੇ ਸੀ ਮੋਟਰਸਾਈਕਲ ਦੇ ਸਵਾਰ? ਦੋ ਜਣੇ ਸੀ ਜੀ। ਦੱਸਦੀ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਪੁਲਿਸ ਤੇ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਪੁਲਿਸ ਮੁਲਾਜ਼ਮਾਂ ਦੀ ਗੱਡੀ ਦੇ ਵਿੱਚੋਂ ਸ਼ਰਾਬ ਵੀ ਬਰਾਮਦ ਹੋਈ ਹੈ। ਬਰਨਾਲਾ ਤੋਂ ਹਿਮਾਂਸ਼ੂ ਦੁਆ, ਦੈਨਿਕ ਸਵੇਰਾ ਟੀਵੀ। ਤੁਹਾਡਾ ਕੈਨੇਡਾ ਤੋਂ ਵੀਜ਼ਾ ਰਿਫਿਊਜ਼ ਹੈ? ਵੀਜ਼ਾ ਰਿਫਿਊਜ਼ ਹੁੰਦਾ ਕੋਰਸ ਦੀ ਗਲਤ ਚੋਣ ਦੇ ਨਾਲ। ਜੇਕਰ ਦੁਬਾਰਾ ਅਪਲਾਈ ਕਰਨਾ ਚਾਹੁੰਦੇ ਹੋ ਸਾਨੂੰ ਇਸ ਨੰਬਰ ਤੇ ਵਟਸਐਪ ਕਰੋ ਔਰ ਆਪਣਾ ਕੈਨੇਡਾ ਜਾਣ ਦਾ ਸੁਪਨਾ ਸਾਕਾਰ ਕਰੋ। ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹਲ: ਵਸ਼ੀਕਰਨ, ਲਵ ਮੈਰਿਜ, PR, ਲੋਟਰੀ ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ। ਤਕਦੀਰ ਕਦੋਂ ਬਦਲੇਗੀ? ਸੱਚਾ ਪਿਆਰ ਮਿਲੇਗਾ ਜਾਂ ਨਹੀਂ? ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।